ओंकार सतनाम कर्ता पुरख निर्भव निर्वैर अकाल मूरत अजूनी सघन गुरु प्रसाद जप आदि सचे जुगाद सचे हैपी सचे नानक होसी पी सचे दंडोत बंदन अनक बार सर्व कला समरथ डोलन ते रखो प्रभु नानक दे कर हथ डोलन ते रखो प्रभु नानक दे कर हथ। परम सम्मान योग गुरु रूप सत्संग जियो चल रही लड़ीवार कथा गौड़ी बाव नखरी महला पंजवां श्री गुरु अर्जन देव जी महाराज की उचारण की हुई पावन बाणी की लड़ीवार विचार आप पंथ के महान विद्वान डॉक्टर हरबंस सिंह जी पासों सरवण कर रहे सो। एक दिन का समा दस नवी प्राप्त होया है। अज इस पावन बाणी के अठवें श्लोक की विचार आप जी ने सरवण करा सकां। उस तो पहले दसवें पातशाह की बख्शिश की हुई पावन पवित्र फतेह सनेमर प्रवान करनी। वाहिगुरु जी का खालसा वाहिगुरु जी की फतेह। पावन बाणी दे अठवें श्लोक दे विच मारे सच्चे पातशाह श्री गुरु अर्जन देव जी महाराज बख्शिश करते पे ने किरत कमावन शुभ अशुभ किने तिन प्रभ आप पस आपन हों हों करे नानक बिन हर कहां कमात। पावन श्लोक देवी सतगुरु जी बख्शिश करते ने किरत कमावन शुभ अशुभ किने तिन प्रभ आप जो कुछ भी संसार दे विच हो रहा है सब कुछ दा करता एक अकाल पुरख वाहिगुरु है। जो कुछ संसार दे विच चल रहा है भावें शुभ है अशुभ है करता उसका निरंकार आप है। असी जो कुछ भी करते पे हाँ सतगुरु सच्चे पातशाह जी कहंदे ने ओ निरंकार तेरे अंदर बैठ के वो सब कुछ नू आप करवांदा पियावे। आपां बाणी दीआं पंक्तियां पढ़ने आ ना करन करावन सबना का एको करन वाला केवल ते केवल एक परमात्मा है दूसरा कोई नहीं है। पर होंदा की है जो कुछ भी हो रहा है करण वाला ते केवल एक अकाल पुरख वाहिगुरु है। पर मनुख दी ऐसी फितरत बन चुकी है
ਜਦ ਵੀ ਇਹ ਕੋਈ ਕੰਮ ਕਰਦਾ ਹੈ, ਕਿਸੇ ਕੰਮ ਵਿੱਚ ਹੱਥ ਪਾਉਂਦਾ ਹੈ, ਕੋਈ ਕੰਮ ਕਰੇ, ਮੋਹਰ ਉੱਤੇ ਆਪਣੇ ਨਾਮ ਦੀ ਲਾ ਦਿੰਦਾ ਹੈ, ਮੈਂ ਕੀਤਾ ਹੈ। ਵੈਸੇ ਕਰਨ ਵਾਲਾ ਸਭ ਕੁਛ ਪਰਮਾਤਮਾ ਹੈ, ਭਾਵੇਂ ਉਹ ਸ਼ੁਭ ਹੈ, ਅਸ਼ੁਭ ਹੈ, ਚੰਗਾ ਹੈ, ਮਾੜਾ ਹੈ, ਜੋ ਕੁਛ ਵੀ ਕਰਨ ਵਾਲਾ ਪਰਮਾਤਮਾ ਆਪ ਹੀ ਹੈ। ਪਰ ਬੰਦਾ ਉੱਤੇ ਜਦ ਮੋਹਰ ਲਾ ਦਿੰਦਾ ਨਾ ਕਿ ਮੈਂ ਕੀਤਾ ਹੈ, ਫਿਰ ਪਰਮਾਤਮਾ ਉਸ ਤੋਂ ਮੁਕਤ ਹੋ ਜਾਂਦਾ। ਉਸਦਾ ਦੋਸ਼ ਫਿਰ, ਕਿਉਂਕਿ ਕਈ ਇਹ ਸਵਾਲ ਕਰਦੇ ਨੇ, ਜੇ ਕਰਨ ਵਾਲਾ ਪਰਮਾਤਮਾ ਹੀ ਹੈ ਤਾਂ ਫਿਰ ਦੋਸ਼ੀ ਅਸੀਂ ਕਿਉਂ ਹਾਂ? ਜੇ ਕਰਨ ਵਾਲਾ ਸਭ ਕੁਛ ਰੱਬ ਹੀ ਹੈ ਤਾਂ ਫਿਰ ਦੋਸ਼ ਸਾਡੇ ਉੱਤੇ ਕਿਉਂ ਹੈ? ਅਸੀਂ ਫਿਰ ਪਾਪੀ ਕਿਉਂ ਹਾਂ? ਜਿਸ ਵੇਲੇ ਮਨੁੱਖ ਆਪਣੇ ਨਾਮ ਦੀ ਮੋਹਰ ਲਾ ਦਿੰਦਾ ਨਾ, ਮੈਂ ਕੀਤਾ, ਪਰਮਾਤਮਾ ਵਿੱਚੋਂ ਨਿਕਲ ਜਾਂਦਾ ਫਿਰ। ਵੈਸੇ ਕਰਨ ਵਾਲਾ ਸਭ ਕੁਛ ਪਰਮਾਤਮਾ ਹੀ ਹੈ, ਉਹਦੀ ਰਜ਼ਾ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿੱਲ ਸਕਦਾ ਹੈ। ਪਰ ਜਦੋਂ ਅਸੀਂ ਕੋਈ ਕੰਮ ਕਰਨੇ ਹਾਂ, ਇਹ ਮੈਂ ਕੀਤਾ, ਮੈਂ ਕਰਨਾ, ਮੈਂ ਕਰ ਸਕਦਾ, ਮੇਰੇ ਸਿਵਾ ਕੋਈ ਨਹੀਂ ਕਰ ਸਕਦਾ ਹੈ, ਜਿਸ ਵਕਤ ਸਾਡੇ ਅੰਦਰ ਮੈਂ ਆ ਜਾਂਦੀ ਹੈ, ਪਰਮਾਤਮਾ ਨਿਕਲ ਜਾਂਦਾ ਹੈ, ਉਹ ਫਰੀ ਹੋ ਜਾਂਦਾ ਹੈ ਫਿਰ। ਉਸਦਾ ਫਿਰ ਸਾਰਾ ਦੋਸ਼ ਮਨੁੱਖ ਦੇ ਆਪਣੇ ਉੱਤੇ ਆ ਜਾਂਦਾ। ਜੈਸੇ ਕੋਈ ਬੱਚਾ ਕੰਮ ਕਰੇ ਔਰ ਉਹ ਆਖੇ ਵੀ ਇਹ ਮੈਂ ਕੀਤਾ, ਤਾਂ ਮਾਂ ਬਾਪ ਕਹਿ ਦਿੰਦੇ ਨੇ ਵੀ ਠੀਕ ਹੈ, ਵੀ ਇਹ ਤੇਰਾ ਹੀ ਹੈ ਹੁਣ ਕੰਮ। ਕਰਨ ਵਾਲਾ ਪਰਮਾਤਮਾ, ਜਦ ਅਸੀਂ ਆਪਣੇ ਨਾਮ ਦੀ ਮੋਹਰ ਲਾਉਂਦੇ ਹਾਂ ਤਾਂ ਪਰਮਾਤਮਾ ਕਹਿੰਦਾ ਵੀ ਠੀਕ ਹੈ, ਜੇ ਤੂੰ ਆਪਣੇ ਨਾਮ ਦੀ ਮੋਹਰ ਲਾਈ ਹੈ ਤਾਂ ਫਿਰ ਹੁਣ ਤੇਰੇ ਉੱਪਰ ਹੀ ਹੈ। ਫਿਰ ਇਸ ਦਾ ਦੋਸ਼ ਵੀ ਮਨੁੱਖ ਦੇ ਆਪਣੇ ਉੱਤੇ ਹੀ ਆ ਜਾਂਦਾ ਹੈ। ਵੈਸੇ ਕਰਨ ਵਾਲਾ ਸਭ ਕੁਛ ਪਰਮਾਤਮਾ ਹੀ ਹੈ। ਭਗਤ ਨਾਮਦੇਵ ਜੀ ਕਹਿੰਦੇ ਨੇ, ਮੇਰਾ ਕੀਆ ਕਛੂ ਨਾ ਹੋਏ, ਕਰੇ ਹੈ ਰਾਮ ਹੋਏ ਹੈ ਸੋਏ। ਕਰਨ ਵਾਲਾ ਤੇ ਉਹ ਇੱਕ ਰਮਿਆ ਹੋਇਆ ਰਾਮ ਹੀ ਹੈ, ਮੇਰਾ ਕੀਤਾ ਹੋਇਆ ਤਾਂ ਕੁਛ ਵੀ ਨਹੀਂ ਹੁੰਦਾ ਹੈ। ਮਾਰੇ ਰਾਖੇ ਏਕੋ ਆਪ, ਮਾਨਸ ਕੇ ਕਿਛ ਨਾਹੀ ਹਾਥ। ਸਾਡੇ ਹੱਥ ਦੇ ਵਿੱਚ ਤੇ ਕੁਛ ਵੀ ਨਹੀਂ ਹੈ, ਪਰ ਜਿਸ ਵਕਤ ਅਸੀਂ ਆਪਣੀ ਮੈਂ ਨੂੰ ਅੱਗੇ ਕਰ ਦਿੰਦੇ ਹਾਂ, ਉਹ ਪਰਿਪੂਰਨ ਪਰਮਾਤਮਾ ਵਿੱਚੋਂ ਨਿਕਲ ਜਾਂਦਾ ਹੈ, ਸਾਰਾ ਦੋਸ਼ ਮਨੁੱਖ ਦੇ ਆਪਣੇ ਉੱਤੇ ਹੀ ਆ ਜਾਂਦਾ ਹੈ ਫਿਰ। ਕਰਨ ਜੋਗਾ ਤੇ ਮਨੁੱਖ ਕੁਛ ਵੀ ਨਹੀਂ ਹੈ, ਪਰ ਇਹ ਆਪਣੀ ਮੈਂ ਨੂੰ ਲੈ ਕੇ ਅੱਗੇ ਆ ਜਾਂਦਾ, ਕਹਿੰਦਾ ਮੈਂ ਕੀਤਾ, ਮੈਂ ਕਰਨਾ, ਮੈਂ ਕਰ ਸਕਦਾ ਹਾਂ, ਮੇਰੇ ਸਿਵਾਏ ਕੋਈ ਨਹੀਂ ਕਰ ਸਕਦਾ ਹੈ। ਇਹ ਸਾਡੀ ਮੈਂ ਹੀ ਸਾਨੂੰ ਮਾਰ ਜਾਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਬਾਣੀ ਵਿੱਚ ਇਹ ਬਖਸ਼ਿਸ਼ ਕਰਦੇ ਹਨ, ਜਬ ਹਮ ਹੋਤੇ ਤਬ ਤੂੰ ਨਾਹੀ। ਪਰਮਾਤਮਾ ਜਦੋਂ ਤੂੰ ਹੁੰਦਾ ਤੇ ਫਿਰ ਮੈਂ ਨਹੀਂ ਹੁੰਦਾ ਹੈ, ਤੇ ਜੇ ਮੈਂ ਹੋਣਾ ਤੇ ਫਿਰ ਤੂੰ ਨਹੀਂ ਹੁੰਦਾ ਹੈ। ਜਦ ਮੈਂ ਹਾਂ ਤੇ ਫਿਰ ਤੂੰ ਨਹੀਂ ਹੈ। ਕਬੀਰ ਸਾਹਿਬ ਕਹਿੰਦੇ ਨੇ, ਅੰਦਰੋਂ ਸਾਡੇ ਮੈਂ ਮਿੱਟ ਗਈ, ਕਬੀਰ ਮਿੱਟ ਗਿਆ, ਅੰਦਰ ਹੁਣ ਕੇਵਲ ਪਰਮਾਤਮਾ ਹੀ ਪਰਮਾਤਮਾ ਹੈ ਬਸ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰਕਾ ਮਿੱਟ ਗਿਆ, ਜਤ ਦੇਖਾਂ ਤਤ ਤੂੰ। ਜਿੱਥੇ ਵੀ ਦੇਖਦਾ ਹਾਂ ਪਰਮਾਤਮਾ, ਹੁਣ ਕੇਵਲ ਤੂੰ ਹੀ ਤੂੰ ਹੈ ਬਸ। ਇਹ ਕਿਉਂ ਹੈ? ਕਿਉਂਕਿ ਕਬੀਰ ਅੰਦਰੋਂ ਮਿੱਟ ਗਿਆ ਹੈ, ਮੈਂ ਮਿੱਟ ਗਈ ਹੈ, ਖਤਮ ਹੋ ਗਿਆ ਹੈ। ਸਤਸੰਗਤ ਦੇ ਵਿੱਚ ਆਉਣਾ, ਗੁਰੂ ਕੀ ਬਾਣੀ ਪੜ੍ਹਨਾ, ਸਤਸੰਗਤ ਕਰਨਾ, ਸਿਮਰਨ ਕਰਨਾ, ਇਹਦਾ ਇਤਨਾ ਲਾਭ ਹੈ ਕਿ ਅੰਦਰੋਂ ਮੈਂ ਮਿੱਟ ਜਾਵੇ। ਸਾਡੀ ਜਿਹੜੀ ਮੈਂ ਹੈ ਨਾ, ਗੁਰਦੁਆਰੇ ਕਿਸ ਵਾਸਤੇ ਆਏ ਹਾਂ? ਕਿ ਮੈਂ ਮਿੱਟ ਜਾਵਾਂ, ਅਤੇ ਮੈਂ ਮਿੱਟ ਗਿਆ ਤਾਂ ਫਿਰ ਤੂੰ ਦਾ ਪ੍ਰਕਾਸ਼ ਹੋ ਜਾਣਾ ਵੇ। ਪਰ ਇੱਥੇ ਗੁਰਦੁਆਰੇ ਦੇ ਵਿੱਚ ਆ ਕੇ ਹੀ ਸਾਡੀ ਮੈਂ ਹੋਰ ਵੱਧ ਜਾਂਦੀ ਹੈ। ਆਉਣਾ ਤਾਂ ਚਾਹੀਦਾ ਸੀ ਕਿ ਮੈਂ ਮਿੱਟ ਜਾਵੇ, ਜਿੱਥੋਂ ਤੱਕ ਮੈਂ ਨਹੀਂ ਨਾ ਮਿੱਟੇਗੀ, ਤੂੰ ਦਾ ਪ੍ਰਕਾਸ਼ ਨਹੀਂ ਹੋ ਸਕਦਾ,
एक विद्वान दे बड़े सोहने बोल ने, कहंदे मिटा दे अपनी हस्ती को, अगर किछ मर्तबा चाहे कि दाना खाक में मिलकर गुले गुलजार होता है। एक दाना होंदा ना अनाज दा, कोई बीज जमीन दे विच पा दईए उसनू, अगर वह मिट्टी विच पिया होया दाना आखे कि मैं अपनी हस्ती नू मिटाना ही नहीं है, वो कदी भी एक वड्डा दरखत नहीं बन सकता है। जिस दिन बीज मिटेगा उस दिन ही एक वड्डा दरखत बन सकता है। जिस दिन मनुख दे अंदरों मैं मिट जाएगी उस दिन सब तो वड्डा दरखत परमात्मा दा रूप बन जाएगा। पर इत्थे आके साड़ी मैं होर वध जांदी है। मैं इतने पाठ कीते ने, मैं इतना सिमरन किया है, मैं इतना दान दिता है, यही होंदा ना। मैं इतनी परिक्रमा कीतियां हन, मैं इतनी देर बैठ के समाधि लाई है। मनुख दे अंदर इन्हां तमाम गल्लां दा अंदर हंकार पैदा हो जांदा है, मैं कीता है, मेरे जैसा कोई नहीं कर सकता है। ਉਹਨਾਂ ਤੇ ਇਹ ਚਾਹੀਦਾ ਸੀ ਕਿ ਸਤ ਸੰਗਤ ਦੇ ਵਿੱਚ ਆ ਕੇ ਮਨੁੱਖ ਦੀ ਅੰਦਰੋਂ ਹਉਮੈ ਦੀ ਜਿਹੜੀ ਮੈਲ ਹੈ ਨਾ ਇਹ ਮਿਟ ਜਾਵੇ। ਗੁਣ ਗਾਵਤ ਤੇਰੀ ਉਤਰਸ ਮੈਲ, ਉਹਨਾਂ ਤੇ ਇਹ ਚਾਹੀਦਾ ਸੀ ਕਿ ਮੈਂ ਮਿਟ ਜਾਵੇ। ਪਰ ਇੱਥੇ ਆ ਕੇ ਸਾਡੇ ਅੰਦਰ ਮੈਂ ਹੋਰ ਵੱਧ ਜਾਂਦੀ ਹੈ। ਥੋੜ੍ਹਾ ਜਿਹਾ ਦਾਨ ਦਿੱਤਾ, ਫਿਰ ਮਨੁੱਖ ਕਹਿੰਦਾ ਹੁਣ ਮੇਰਾ ਨਾਮ ਹੋਣਾ ਚਾਹੀਦਾ ਵੇ, ਇਹ ਮੈਂ ਦਿੱਤਾ ਵੇ। ਥੋੜ੍ਹਾ ਜਿਹਾ ਪਾਠ ਕੀਤਾ ਵੇ, ਲੋਕਾਂ ਨੂੰ ਪਤਾ ਚੱਲੇ ਵੀ ਮੈਂ ਕੀਤਾ ਵੇ। ਇੱਕ ਦਿਨ ਬੰਦਾ ਅੰਮ੍ਰਿਤ ਵੇਲੇ ਉੱਠ ਜਾਵੇ ਨਾ, ਕਦੀ ਜਲਦੀ ਨੀਂਦ ਖੁੱਲ ਜਾਏ ਤਾਂ ਫਿਰ ਬੰਦਾ ਜਣੇ ਖਣੇ ਨੂੰ ਦੱਸਦਾ ਫਿਰਦਾ, ਅੱਜ ਤੇ ਮੈਂ 4 ਵਜੇ ਹੀ ਉੱਠ ਗਿਆ ਸਾਂ, ਅੱਜ ਤੇ ਮੈਂ ਇਤਨੇ ਪਾਠ ਕਰ ਦਿੱਤੇ ਨੇ। ਆਪਣੀ ਮੈਂ ਨੂੰ ਅਸੀਂ ਅੱਗੇ ਕਰ ਦਿੰਦੇ ਹਾਂ। ਹੋਣਾ ਤੇ ਇਹ ਚਾਹੀਦਾ ਕਿ ਮੈਂ ਮਿਟ ਜਾਵੇ, ਤੂੰ ਦਾ ਅੰਦਰ ਪ੍ਰਕਾਸ਼ ਹੋਵੇ। ਪਰ ਇੱਥੇ ਹੀ ਆ ਕੇ ਸਾਡੀ ਮੈਂ ਹੋਰ ਵੱਧ ਜਾਂਦੀ ਹੈ। ਮੇਰਾ ਨਾਮ ਇੱਥੇ ਲਿਖ ਦਿਓ, ਇਹ ਸੇਵਾ ਮੈਂ ਕਰਵਾਈ ਹੈ, ਇਹ ਸਿਮਰਨ ਮੈਂ ਕੀਤਾ, ਇਹ ਪਾਠ ਮੈਂ ਕੀਤਾ, ਦਾਨ ਮੈਂ ਦਿੱਤਾ। ਕਈ ਵਾਰੀ ਅਸੀਂ ਦੇਖਦੇ ਹਾਂ ਗ੍ਰੰਥੀ ਸਿੰਘਾਂ ਦੇ ਹੱਥਾਂ ਦੇ ਵਿੱਚ ਅਰਦਾਸ ਕਰਨ ਲੱਗਿਆਂ 2-2, 3-3 ਲਿਸਟਾਂ ਆਉਂਦੀਆਂ ਨੇ, ਉੱਪਰ ਨਾਮ ਲਿਖੇ ਹੁੰਦੇ ਨੇ, ਕਿਸੇ ਨੇ 11 ਰੁਪਏ ਦਿੱਤੇ, ਕਿਸੇ ਨੇ 21 ਦਿੱਤੇ ਨੇ, ਕਿਸੇ ਨੇ 50 ਦਿੱਤੇ ਨੇ। ਉਹ ਗ੍ਰੰਥੀ ਸਿੰਘ ਵਿਚਾਰਾ ਅਰਦਾਸ ਕਰਦਾ, ਸਾਰਾ ਧਿਆਨ ਉਸਦਾ ਲਿਸਟ ਦੇ ਵਿੱਚ ਆਉਂਦਾ ਵੀ ਕਿਸੇ ਦਾ ਨਾਮ ਰਹਿ ਨਾ ਜਾਵੇ, ਕਿਉਂਕਿ ਜੇ ਕਿਸੇ ਦਾ ਨਾਮ ਰਹਿ ਜਾਏ ਤਾਂ ਫਿਰ ਉਹ ਤਾਂ ਲੜਨ ਨੂੰ ਪੈ ਜਾਂਦੇ ਨੇ। ਬਹੁਤ ਸਾਰੀਆਂ ਥਾਵਾਂ 'ਤੇ ਮੈਂ ਲੜਦੇ ਹੋਏ ਦੇਖੇ ਨੇ, ਮੈਂ ਇਤਨਾ ਦਾਨ ਦਿੱਤਾ ਤਾਂ ਤੂੰ ਮੇਰਾ ਨਾਮ ਹੀ ਨਹੀਂ ਲਿਆ। ਅਰਦਾਸ ਇੱਕ ਐਸਾ ਸਬਜੈਕਟ ਹੈ, ਬਹੁਤ ਹੀ ਬਾਰੀਕੀ ਦੇ ਨਾਲ ਕਰਨ ਵਾਲਾ ਹੈ। ਕਿਧਰੇ ਮਨੁੱਖ ਦੀ ਇਕਾਗਰਤਾ ਬਣ ਜਾਏ ਅਤੇ ਅਰਦਾਸ ਅੰਦਰੋਂ ਨਿਕਲ ਜਾਏ, ਉਹ ਅਰਦਾਸ ਫਿਰ ਗੁਰੂ ਪਰਮਾਤਮਾ ਕਬੂਲ ਕਰ ਲੈਂਦਾ ਹੈ। ਇੱਕ ਵਿਦਵਾਨ ਵੀ ਕਹਿੰਦਾ, ਖੁਦਾ ਮਨਜ਼ੂਰ ਕਰਤਾ ਹੈ, ਦੁਆ ਜਬ ਦਿਲ ਸੇ ਹੋਤੀ ਹੈ, ਮੁਸ਼ਕਿਲ ਤੋ ਯਹੀ ਹੈ ਕਿ ਬੜੀ ਮੁਸ਼ਕਿਲ ਸੇ ਹੋਤੀ ਹੈ, ਬੜੀ ਮੁਸ਼ਕਿਲ ਨਾਲ ਆਉਂਦੀ ਹੈ। ਪਰ ਅਸੀਂ ਗ੍ਰੰਥੀ ਸਿੰਘ ਨੂੰ ਅਰਦਾਸ ਕਰਨ ਹੀ ਨਹੀਂ ਦਿੱਤੀ, ਉਹਦਾ ਸਾਰਾ ਧਿਆਨ ਅਤੇ ਵਿਚਾਰੇ ਦਾ ਲਿਸਟ ਦੇ ਵਿੱਚ ਹੈ, ਇਹ ਕਿਸੇ ਦਾ ਨਾਮ ਰਹਿ ਨਾ ਜਾਵੇ। ਫਿਰ ਅਸੀਂ ਇਲਜ਼ਾਮ ਲਾ ਦਿੰਦੇ ਹਾਂ ਗੁਰੂ ਦੇ ਉੱਤੇ, ਗੁਰੂ ਸਾਡੀ ਅਰਦਾਸ ਕਬੂਲ ਹੀ ਨਹੀਂ ਕਰਦਾ ਹੈ। ਅਰਦਾਸ ਤਾਂ ਅਸੀਂ ਕਰਨ ਹੀ ਨਹੀਂ ਦਿੱਤੀ ਹੈ। ਸਾਡੀ ਮੈਂ ਹੁੰਦੀ ਹੈ, ਮੈਂ ਕੀਤਾ, ਮੈਂ ਕਰਨਾ, ਮੈਂ ਕਰ ਸਕਦਾ, ਇਸ ਵਾਸਤੇ ਮੇਰਾ ਨਾਮ ਇੱਥੇ ਲਿਖ ਦਿੱਤਾ ਜਾਵੇ। ਚਲੋ ਇਹ ਘਟਨਾ ਯਾਦ ਆ ਗਈ ਹੈ ਮੈਨੂੰ, ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਮਸਕੀਨ ਜੀ ਇੱਕ ਦਿਨ ਸ਼ਾਮ ਦੇ ਵਕਤ ਰਹਿਰਾਸ ਸਾਹਿਬ ਦਾ ਪਾਠ ਕਰ ਰਹੇ ਸਨ। ਪਾਠ ਕਰਦਿਆਂ ਉਹਨਾਂ ਨੇ ਸਾਹਮਣੇ ਨਜ਼ਰ ਮਾਰੀ, ਇੱਕ ਬਜ਼ੁਰਗ ਬਾਬਾ ਜ਼ਮੀਨ ਦੇ ਉੱਤੇ ਕੁਛ ਲੱਭਦਾ ਪਿਆ ਸੀ।
ਤੇ ਮਸਕੀਨ ਜੀ ਸੋਚਦੇ ਨੇ ਸ਼ਾਇਦ ਇਸ ਦਾ ਕੁਝ ਗਵਾਚ ਗਿਆ, ਸ਼ਾਮ ਦਾ ਸਮਾਂ ਹੈ, ਅੱਖਾਂ ਕਮਜ਼ੋਰ ਨੇ, ਲੱਭ ਨਹੀਂ ਸਕਦਾ, ਮੈਂ ਪਾਠ ਕਰ ਲਵਾਂ ਤੇ ਇਸ ਨੂੰ ਲੱਭ ਕੇ ਦਿਆਂ। ਮੈਂ ਪਾਠ ਦੀ ਸਮਾਪਤੀ ਤੋਂ ਬਾਅਦ ਮਸਕੀਨ ਜੀ ਨੇ ਜਾ ਕੇ ਉਸ ਬਜ਼ੁਰਗ ਬਾਬੇ ਨੂੰ ਪੁੱਛਿਆ ਵੀ ਬਾਬਾ ਤੇਰਾ ਕੀ ਗਵਾਚਿਆ ਹੈ, ਤੂੰ ਮੈਨੂੰ ਦੱਸ ਤੇ ਮੈਂ ਤੈਨੂੰ ਲੱਭ ਕੇ ਦੇ ਦੇਣਾ। ਪਤਾ ਉਸ ਬਜ਼ੁਰਗ ਨੇ ਕੀ ਆਖਿਆ, ਕਹਿੰਦਾ ਮਸਕੀਨ ਗਵਾਚਿਆ ਤੇ ਕੁਛ ਵੀ ਨਹੀਂ ਹੈ, ਪਿਛਲੇ ਸਾਲ ਮੈਂ 1100 ਰੁਪਈਏ ਦੇ ਕੇ ਗਿਆ ਇੱਥੇ, ਤੇ ਪ੍ਰਬੰਧਕਾਂ ਨੇ ਕਿਹਾ ਸੀ ਕਿ ਤੇਰਾ ਨਾਮ ਲਿਖ ਦਿਆਂਗੇ ਇੱਥੇ ਫਰਸ਼ ਦੇ ਉੱਤੇ। ਮੈਂ ਆਪਣਾ ਨਾਮ ਲੱਭਦਾ ਪਿਆ ਵੀ ਲਿਖਿਆ ਕਿ ਨਹੀਂ ਲਿਖਿਆ ਹੈ। ਤੇ ਮਸਕੀਨ ਜੀ ਨੇ ਹੱਥ ਜੋੜ ਕੇ ਆਖਿਆ ਵੀ ਬਾਬਾ, ਜੇ ਤੂੰ ਗੁਰਦੁਆਰੇ ਦੇ ਵਿੱਚ ਵੀ ਆਪਣਾ ਹੀ ਨਾਮ ਲੱਭਦਾ ਪਿਆ ਤਾਂ ਫਿਰ ਪਰਮਾਤਮਾ ਦਾ ਨਾਮ ਲੱਭਣ ਤੂੰ ਕਿੱਥੇ ਜਾਏਗਾ, ਪਰ ਅਸੀਂ ਤੇ ਆਪਣੇ ਨਾਮ ਲੱਭਣ ਵਾਸਤੇ ਆਉਂਦੇ ਹਾਂ। ਮੈਂ ਆਇਆ ਹਾਂ, ਸਾਰਿਆਂ ਦੀ ਨਿਗਾਹ ਹੁਣ ਮੇਰੇ ਉੱਤੇ ਹੋਣੀ ਚਾਹੀਦੀ ਹੈ। ਅੱਜ ਮੇਰੇ ਵੱਲੋਂ ਇਤਨਾ ਲੰਗਰ ਹੈ, ਅੱਜ ਮੇਰੇ ਵੱਲੋਂ ਇਤਨਾ ਪ੍ਰਸ਼ਾਦ ਹੈ, ਅੱਜ ਮੇਰੇ ਵੱਲੋਂ ਇਤਨੀ ਸੇਵਾ ਹੈ, ਮੇਰਾ ਨਾਮ ਹੋਣਾ ਚਾਹੀਦਾ ਹੈ। ਮਸਕੀਨ ਜੀ ਕਿਹਾ ਕਰਦੇ ਸਨ, ਜਿਨ੍ਹਾਂ ਲੋਕਾਂ ਨੇ ਆਪਣੇ ਨਾਮ ਦੇ ਨਾਲ ਗੁਰੂ ਘਰ ਦੇ ਚਿੱਟੇ ਮਾਰਬਲ ਨੂੰ ਕਾਲਾ ਕਰ ਦਿੱਤਾ ਵੇ, ਉਮੀਦ ਨਹੀਂ ਕੀਤੀ ਜਾ ਸਕਦੀ ਕਿ ਉਹਨਾਂ ਦਾ ਮਨ ਕਦੀ ਚਿੱਟਾ ਹੋ ਸਕੇਗਾ, ਕਦੀ ਨਹੀਂ ਹੋ ਸਕਦਾ ਹੈ। ਕਰਨ ਵਾਲਾ ਤੇ ਸਭ ਕੁਛ ਪਰਮਾਤਮਾ ਹੀ ਹੈ। ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮੇਰਾ ਮੁਜਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪਤੇ ਕਿਆ ਲਾਗੇ ਮੇਰਾ। ਸਭ ਕੁਛ ਤੇ ਦਿੱਤਾ ਹੋਇਆ ਪਰਮਾਤਮਾ ਦਾ ਹੀ ਹੈ, ਪਰ ਬੰਦਾ ਆਪਣੀ ਮੋਹਰ ਲਾ ਦਿੰਦਾ ਵੀ ਮੇਰਾ ਹੈ, ਇਹ ਪਰਿਵਾਰ ਮੇਰਾ, ਕਾਰੋਬਾਰ ਮੇਰਾ, ਕਾਰੋਬਾਰ ਮੇਰਾ, ਸੰਸਾਰ ਮੇਰਾ, ਸਭ ਮੇਰਾ ਹੀ ਮੇਰਾ ਹੈ ਬਸ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸਰਬੰਸ ਕੁਰਬਾਨ ਕਰ ਦਿੱਤਾ ਹੈ। ਕਿਆ ਮਹਾਰਾਜ ਨੇ ਆਖਿਆ ਵੀ ਕਿਧਰੇ ਮੇਰਾ ਨਾਮ ਲਿਖ ਦਿਓ ਵੀ ਮੈਂ ਇਤਨਾ ਕੁਛ ਵਾਰ ਦਿੱਤਾ ਹੈ। ਸਤਿਗੁਰ ਜੀ ਤੇ ਕਹਿੰਦੇ ਨੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁੱਤ ਚਾਰ, ਚਾਰ ਮੂਹੇ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਇਤੀ ਸਭ ਕੁਛ ਉਸ ਪਰਮਾਤਮਾ ਦੀ ਸੀ, ਜਿਸ ਦਿਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਜਦੋਂ ਸ਼ਹੀਦੀ ਪ੍ਰਾਪਤ ਕੀਤੀ ਹੈ ਨਾ, ਉਸ ਵਕਤ ਮਹਾਰਾਜ ਸੱਚੇ ਪਾਤਸ਼ਾਹ ਨੇ ਹੱਥ ਜੋੜ ਕੇ, ਅੱਖਾਂ ਬੰਦ ਕਰਕੇ ਨਿਰੰਕਾਰ ਦੇ ਅੱਗੋਂ ਅਰਦਾਸ ਕੀਤੀ ਸੀ, ਸੱਚੇ ਪਾਤਸ਼ਾਹ ਤੂੰ ਬੜੀ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਅੱਜ ਮੈਂ ਤੇਰੀ ਅਮਾਨਤ ਤੇਰੇ ਚਰਨਾਂ ਦੇ ਵਿੱਚ ਰੱਖ ਦਿੱਤੀ ਹੈ। ਕਬੀਰ ਜੋ ਕਿਛ ਹੈ ਸੋ ਤੇਰਾ, ਸਭ ਕੁਛ ਤੇਰਾ ਹੀ ਤੇਰਾ ਹੈ, ਮੇਰਾ ਕੁਛ ਵੀ ਨਹੀਂ ਹੈ। ਪਰ ਇੱਥੇ ਅਸੀਂ ਆਪਣੇ ਨਾਮ ਦੀ ਮੋਹਰ ਲਾ ਦਿੰਦੇ ਹਾਂ, ਜੋ ਕੁਛ ਵੀ ਹੈ ਉਹ ਸਭ ਕੁਛ ਮੇਰਾ ਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਪਾਵਨ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਪਏ ਹਨ, ਕਿਰਤ ਕਮਾਵਨ ਸ਼ੁਭ ਅਸ਼ੁਭ ਕੀਨੇ ਤਿੰਨ ਪ੍ਰਭ ਆਪ। ਸ਼ੁਭ ਜਾਂ ਅਸ਼ੁਭ ਜੋ ਕੁਛ ਵੀ ਹੁੰਦਾ ਪਿਆ ਉਹ ਸਭ ਕੁਛ ਨੂੰ ਕਰਨ ਵਾਲਾ ਤੇ ਪਰਮਾਤਮਾ ਹੀ ਹੈ। ਪਰ ਮਹਾਰਾਜ ਨੇ ਨਾਲ ਇਹ ਵੀ ਕਹਿ ਦਿੱਤਾ, ਪਸ਼ ਆਪਨ ਹਉ ਹਉ ਕਰੇ ਨਾਨਕ ਬਿਨ ਹਰ ਕਹਾਂ ਕਮਾਤ। ਪਸ਼ੂ ਸ਼ਬਦ ਇੱਥੇ ਵਰਤਿਆ ਗਿਆ ਹੈ। ਪਸ਼ੂ ਜੋ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਇਸ ਦੇ ਅਰਥ ਕੀਤੇ ਹਨ, ਪਸ਼ੂ ਜੋ ਪਾਸ਼ ਦੇ ਵਿੱਚ ਪਿਛੜਿਆ ਹੋਇਆ ਹੈ, ਜੋ ਮਨੁੱਖ ਦੀ ਸ਼੍ਰੇਣੀ ਤੋਂ ਪਿੱਛੇ ਹੈ, ਇਸ ਦੇ ਅਰਥ ਕੀਤੇ ਨੇ ਮੂਰਖ। ਇਸ ਸ਼ਬਦ ਦੇ ਵਿੱਚ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਪਸ਼ੂ ਦੇ ਅਰਥ ਕੀਤੇ ਨੇ ਮੂਰਖ। ਮੂਰਖ ਸੰਸਕ੍ਰਿਤ ਦਾ ਇੱਕ ਸ਼ਬਦ ਹੈ, ਮੂਰਖ। ਇਹ ਸ਼ਬਦ ਬਣਿਆ ਹੈ ਮੂਰਛਤ ਤੋਂ। ਮੂਰਛਤ ਕਹਿੰਦੇ ਨੇ ਬੇਹੋਸ਼ ਨੂੰ। ਜਿਹੜਾ ਬੰਦਾ ਬੇਹੋਸ਼ ਹੋਇਆ ਹੋਇਆ ਉਹ ਮੂਰਖ ਹੈ, ਮੂਰਛਤ ਬੇਹੋਸ਼। ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਮਨੁੱਖ ਕਰਨ ਵਾਲਾ ਤੇ ਪ੍ਰਮਾਤਮਾ ਹੈ, ਲੇਕਿਨ ਇਸਦੀ ਮੂਰਖਤਾ, ਇਸਦੀ ਮੂਰਛਾ, ਮਨੁੱਖ ਕਹਿੰਦਾ ਵੀ ਸਭ ਕੁਛ ਮੈਂ ਹੀ ਕਰਨ ਵਾਲਾ ਹਾਂ। ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਪਸ਼ੂ ਸ਼ਬਦ ਵਰਤਿਆ ਹੈ।
ਮੂਰਖਤਾ ਮੂਰਖ ਮੂਰਖ ਦੇ ਕਈ ਅਰਥ ਕੀਤੇ ਨੇ ਵਿਦਵਾਨਾਂ ਨੇ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਨੇ ਮੂਰਖ ਦੇ ਅਰਥ ਮੂੰਹ ਰੱਖ, ਜਿਸਨੇ ਹਰ ਵਕਤ ਆਪਣੇ ਮੂੰਹ ਨੂੰ ਹੀ ਅੱਗੇ ਰੱਖਿਆ ਹੋਵੇ, ਹੋਰ ਕੋਈ ਗੱਲ ਹੀ ਨਹੀਂ ਕਰਦਾ ਹੈ। ਮੂੰਹ ਰੱਖ, ਖਾਣ ਲੱਗਿਆਂ ਨੂੰ ਮੂੰਹ ਨੂੰ ਹੀ ਅੱਗੇ ਰੱਖਿਆ ਹੋਵੇ, ਇਹ ਵੀ ਨਹੀਂ ਦੇਖਦਾ ਕਿ ਕਿਸ ਵਕਤ ਕਿਤਨਾ ਖਾਣਾ ਚਾਹੀਦਾ ਹੈ, ਮੇਰੇ ਪੇਟ ਨੂੰ ਕਿਤਨੀ ਜ਼ਰੂਰਤ ਹੈ, ਦੇਖਦਾ ਹੀ ਨਹੀਂ ਹੈ। ਜਿਸ ਵੇਲੇ ਸਾਹਮਣੇ ਕੁਛ ਆਵੇ ਮੂੰਹ ਨੂੰ ਅੱਗੇ ਰੱਖਦਾ ਹੈ, ਖਾਣਾ ਸ਼ੁਰੂ ਕਰ ਦਿੰਦਾ ਹੈ। ਜਿਹੜਾ ਬੰਦਾ ਆਪਣੇ ਮੂੰਹ ਨੂੰ ਅੱਗੇ ਰੱਖ ਕੇ ਹਰ ਵਕਤ ਖਾਈ ਜਾਂਦਾ ਹੈ, ਵੇਦ ਸ਼ਾਸਤਰ ਕਹਿੰਦੇ ਨੇ ਇਹ ਬੰਦਾ ਕਦੀ ਵੀ ਨਿਰੋਗੀ ਨਹੀਂ ਹੋ ਸਕਦਾ ਹੈ, ਕਿਉਂਕਿ ਆਹਾਰ ਚਿਕਿਤਸਾ ਆਹਾਰ ਰੋਗ, ਖਾਣਾ ਹੀ ਚਿਕਿਤਸਾ ਹੈ ਅਤੇ ਖਾਣਾ ਹੀ ਰੋਗ ਹੈ। ਮਨੁੱਖ ਨੂੰ ਕਿਸ ਵਕਤ ਖਾਣਾ ਚਾਹੀਦਾ ਹੈ, ਕਿਤਨਾ ਖਾਣਾ ਚਾਹੀਦਾ ਹੈ, ਅਗਰ ਇਸ ਗੱਲ ਦੀ ਸਮਝ ਆ ਜਾਏ ਮਨੁੱਖ ਨੂੰ, ਉਹ ਬੰਦਾ ਕਦੀ ਬਿਮਾਰ ਨਹੀਂ ਹੋ ਸਕਦਾ ਹੈ। ਜਦ ਵੀ ਅਸੀਂ ਬਿਮਾਰ ਹੋਵਾਂਗੇ 99% ਕਾਰਨ ਉਸਦਾ ਸਾਡਾ ਆਹਾਰ ਹੋਵੇਗਾ, ਹੋਰ ਕੋਈ ਕਾਰਨ ਨਹੀਂ ਆਉਂਦਾ ਹੈ। ਕੁਛ ਜ਼ਿਆਦਾ ਖਾ ਲਿਆ ਹੋਵੇਗਾ ਜਾਂ ਕੁਛ ਐਸਾ ਖਾ ਲਿਆ ਹੋਣਾ ਜੋ ਸਾਡੇ ਖਾਣ ਦੇ ਲਾਇਕ ਨਹੀਂ ਹੋਵੇਗਾ, ਤਾਂ ਹੀ ਬਿਮਾਰੀਆਂ ਲੱਗਦੀਆਂ ਨਾ। ਮਨੋ ਚਿਕਿਤਸਕ ਕਹਿੰਦੇ ਨੇ ਮਨੁੱਖ ਨੂੰ ਦੋ ਗੱਲਾਂ ਦੀ ਸਮਝ ਆ ਜਾਏ, ਇਸ ਮੂੰਹ ਦੇ ਵਿੱਚ ਪਾਣਾ ਕੀ ਹੈ ਤੇ ਮੂੰਹ ਦੇ ਵਿੱਚੋਂ ਕੱਢਣਾ ਕੀ ਹੈ। ਬੜੀ ਬਰੀਕੀ ਦੇ ਨਾਲ ਸੁਣਨਾ ਇਸ ਨੂੰ, ਮੂੰਹ ਦੇ ਵਿੱਚ ਪਾਣਾ ਕੀ ਹੈ, ਕੀ ਖਾਣਾ ਹੈ, ਕਦੋਂ ਖਾਣਾ ਹੈ, ਕਿਤਨਾ ਖਾਣਾ ਹੈ, ਮਨੁੱਖ ਨੂੰ ਸਮਝ ਆਉਣੀ ਚਾਹੀਦੀ ਹੈ। ਤੇ ਮੂੰਹ ਦੇ ਵਿੱਚੋਂ ਕੱਢਣਾ ਕੀ ਹੈ, ਮਨੁੱਖ ਨੂੰ ਬੋਲਣਾ ਕੀ ਹੈ, ਕਿਸ ਵਕਤ ਬੋਲਣਾ ਹੈ, ਕਿਤਨਾ ਬੋਲਣਾ ਹੈ, ਸਮਝ ਆਉਣੀ ਚਾਹੀਦੀ ਹੈ। ਹਜ਼ਰਤ ਮੁਹੰਮਦ ਸਾਹਿਬ ਜਿੱਥੇ ਰਹਿੰਦੇ ਸਨ, ਇੱਕ ਵੈਦ ਹਕੀਮ ਨੇ ਆ ਕੇ ਉੱਥੇ ਆਪਣੀ ਦੁਕਾਨ ਪਾ ਲਈ। ਹਕੀਮੀ ਦਾ ਕੰਮ ਕਰਦਾ ਸੀ, ਦੁਕਾਨ ਪਾ ਲਈ ਉਸਨੇ ਉੱਥੇ ਆ ਕੇ। ਦੋ ਤਿੰਨ ਮਹੀਨੇ ਉਹ ਬੈਠਾ ਰਿਹਾ, ਜੋ ਕੁਛ ਪੂੰਜੀ ਉਹ ਲੈ ਕੇ ਆਇਆ ਸੀ ਸਾਰੀ ਪੂੰਜੀ ਉਸਨੇ ਖਾ ਲਈ, ਲੇਕਿਨ ਕੋਈ ਗਾਹਕ ਉਹਦੇ ਕੋਲ ਨਹੀਂ ਆਇਆ, ਕੋਈ ਮਰੀਜ਼ ਆਇਆ ਹੀ ਨਹੀਂ ਹੈ। ਆਖਿਰ ਤੰਗ ਹੋ ਕੇ ਇਸਨੇ ਮੁਹੰਮਦ ਸਾਹਿਬ ਨੂੰ ਜਾ ਕੇ ਆਖਿਆ, ਤਿੰਨ ਮਹੀਨੇ ਹੋ ਗਏ ਨੇ ਬੈਠਿਆਂ ਹੋਇਆਂ, ਕੋਈ ਰੋਗੀ ਅਜੇ ਤੱਕ ਆਇਆ ਹੀ ਨਹੀਂ ਹੈ, ਕਿ ਤੁਹਾਡੇ ਇੱਥੇ ਕੋਈ ਬਿਮਾਰ ਨਹੀਂ ਹੁੰਦਾ, ਮੈਂ ਤੇ ਜਿਹੜੀ ਪੂੰਜੀ ਲੈ ਕੇ ਆਇਆ ਸਾਂ ਉਹ ਵੀ ਸਾਰੀ ਖਾ ਗਿਆ ਵਾਂ, ਹੁਣ ਤਾਂ ਮੇਰੇ ਪੱਲੇ ਕੁਛ ਵੀ ਨਹੀਂ ਹੈ, ਦਵਾਈਆਂ ਵਿਕ ਜਾਂਦੀਆਂ, ਕੁਛ ਰੋਗੀ ਆ ਜਾਂਦੇ ਤਾਂ ਮੇਰਾ ਕਾਰੋਬਾਰ ਚੱਲ ਪੈਂਦਾ, ਹੁਣ ਤਾਂ ਹਾਲਤ ਬਹੁਤ ਮਾੜੀ ਹੋ ਗਈ ਹੈ, ਇਸ ਦਾ ਮੂਲ ਕਾਰਨ ਕੀ ਹੈ। ਹਜ਼ਰਤ ਮੁਹੰਮਦ ਸਾਹਿਬ ਕਹਿੰਦੇ ਨੇ ਮੈਂ ਆਪਣੇ ਅਨੁਯਾਈਆਂ ਨੂੰ ਇੱਕ ਸਿੱਖਿਆ ਦਿੱਤੀ ਹੈ, ਰੋਟੀ ਖਾਣ ਲੱਗਿਆਂ ਜਿਸ ਵਕਤ ਅੱਧੀ ਰੋਟੀ ਦੀ ਭੁੱਖ ਰਹਿ ਜਾਏ ਖਾਣਾ ਬੰਦ ਕਰ ਦੇਵੇ, ਅੱਧੀ ਰੋਟੀ ਦੀ ਭੁੱਖ ਰਹਿ ਜਾਏ ਤਾਂ ਉਹ ਖਾਣਾ ਬੰਦ ਕਰ ਦੇਵੇ। ਜਿਹੜਾ ਮਨੁੱਖ ਇਸ ਤਰ੍ਹਾਂ ਕਰੇਗਾ ਉਹ ਬੰਦਾ ਕਦੀ ਬਿਮਾਰ ਨਹੀਂ ਹੋ ਸਕਦਾ, ਕਿਉਂਕਿ ਆਖਿਰ ਸਰੀਰ ਦੇ ਵਿੱਚ ਇੱਕ ਮਸ਼ੀਨਰੀ ਹੈ, ਜ਼ਿਆਦਾ ਲੋਡ ਪਾਵਾਂਗੇ ਖਰਾਬ ਹੋ ਜਾਏਗੀ ਉਹ, ਅਤੇ ਜੇ ਲਿਮਿਟਡ ਪਾਈਏ, ਜੇ ਅਸੀਂ ਥੋੜ੍ਹਾ ਖਾਈਏ, ਲਿਮਿਟ ਵਿੱਚ ਰਹਿ ਕੇ ਖਾਈਏ ਤਾਂ ਕਦੀ ਬਿਮਾਰ ਨਹੀਂ ਹੋ ਸਕਦੇ ਹਾਂ ਅਸੀਂ। ਕਹਿਣ ਲੱਗੇ ਮੈਂ ਸਿੱਖਿਆ ਦਿੱਤੀ ਹੈ ਕਿ ਅੱਧੀ ਰੋਟੀ ਦੀ ਭੁੱਖ ਰਹਿ ਜਾਏ ਤਾਂ ਇਹ ਖਾਣਾ ਬੰਦ ਕਰ ਦੇਵੇ, ਉਹ ਬੰਦਾ ਕਦੀ ਬਿਮਾਰ ਨਹੀਂ ਹੋ ਸਕਦਾ। ਅਤੇ ਅਸੀਂ ਤਾਂ ਜਿਤਨੀ ਭੁੱਖ ਹੁੰਦੀ ਹੈ ਉਤਨੀ ਖਾਣ ਤੋਂ ਬਾਅਦ ਵੀ ਇੱਕ ਹੋਰ ਪਾ ਲੈਂਦੇ ਹਾਂ, ਵਿੱਚ ਇੱਕ ਰੋਟੀ ਹੋਰ ਪਾ ਲਈਦੀ ਹੈ, ਵਿੱਚ ਉੱਪਰੋਂ ਫਿਰ ਦੋ ਗਿਲਾਸ ਪਾਣੀ ਪੀ ਲਿਆ, ਸਰੀਰ ਨੇ ਫਿਰ ਬਿਮਾਰੀ ਹੋਣਾ ਨਾ, ਹੋਰ ਕੀ ਹੋਣਾ ਹੈ। ਮੂੰਹ ਰੱਖ, ਜਿਸਨੇ ਆਪਣੇ ਮੂੰਹ ਨੂੰ ਹੀ ਅੱਗੇ ਰੱਖਿਆ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਬੜੇ ਸੋਹਣੇ ਅਰਥ ਕੀਤੇ ਨੇ, ਕਹਿੰਦੇ ਨੇ ਮਨੁੱਖ ਵੀ ਬਹੁਤੇ ਜਿਹੜੇ ਸੰਸਾਰ ਦੇ ਵਿੱਚ ਸਮਾਜਿਕ ਤੌਰ ਤੇ ਕੁਛ ਕੰਮ ਕਰਦਾ ਨਾ, ਉਹ ਵੀ ਮੂੰਹ ਰੱਖਣ ਵਾਸਤੇ ਕਰਦਾ ਹੈ, ਮੂੰਹ ਰੱਖਣ ਵਾਸਤੇ।
ਕਹਿੰਦਾ ਮੈਂ ਪਲਾਣੇ ਨੂੰ ਜਵਾਬ ਦੇ ਦੇਣਾ ਸੀ ਪਰ ਕੀ ਕਰਾਂ ਮੈਂ ਉਹਦਾ ਮੂੰਹ ਰੱਖਣਾ ਸੀ ਮੂੰਹ ਮਲਾਈਜ਼ਾ ਰੱਖਣਾ ਪੈਂਦਾ ਵੇ ਵਿਆਹ ਸ਼ਾਦੀ ਤੇ ਇਤਨਾ ਖਰਚ ਨਹੀਂ ਕਰਨਾ ਸੀ ਪਰ ਕੀ ਕਰਾਂ ਸਮਾਜ ਵਿੱਚ ਮੂੰਹ ਜੋ ਰੱਖਣਾ ਹੋਇਆ ਆਪਣਾ ਕਰਨਾ ਪੈਂਦਾ ਵੇ ਮੈਨੂੰ ਪਿੱਛੇ ਜਾ ਇੱਕ ਨਾਸਤਿਕ ਬੰਦਾ ਮੈਨੂੰ ਮਿਲਿਆ ਉਹਨੇ ਅਖੰਡ ਪਾਠ ਰਖਾਇਆ ਹੋਇਆ ਸੀ ਮੈਂ ਕਿਹਾ ਭਾਈ ਸਾਹਿਬ ਤੁਸੀਂ ਤੇ ਇਹਨਾਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦੇ ਹੋ ਬਿਲਕੁਲ ਵੀ ਫਿਰ ਤੁਸੀਂ ਆਪਣੇ ਘਰ ਵਿੱਚ ਅਖੰਡ ਪਾਠ ਰਖਾਇਆ ਹੋਇਆ ਤੁਸੀਂ ਤੇ ਵਾਹਿਗੁਰੂ ਮੰਤਰ ਨੂੰ ਵੀ ਤੋਤਾ ਰਟਨ ਜਾਪ ਕਹਿੰਦੇ ਹੋਏ ਤੋਤਿਆਂ ਦਾ ਰਟਨ ਹੈ ਸਿਰਫ ਤੁਸੀਂ ਬਾਣੀ ਨੂੰ ਵੀ ਨਹੀਂ ਮੰਨਦੇ ਹੋ ਤੁਸੀਂ ਅਖੰਡ ਪਾਠ ਆਪਣੇ ਘਰ ਵਿੱਚ ਰਖਾਇਆ ਹੈ ਮੈਨੂੰ ਹੈਰਾਨਗੀ ਹੈ ਇਸ ਗੱਲ ਦੀ ਕਹਿੰਦਾ ਗਿਆਨੀ ਜੀ ਰਖਾਣਾ ਤੇ ਨਹੀਂ ਸੀ ਪਰ ਕੀ ਕਰਾਂ ਮੇਰਾ ਪਿਤਾ ਚੜਾਈ ਕਰ ਗਿਆ ਲੋਕਾਂ ਦੇ ਵਿੱਚ ਮੂੰਹ ਰੱਖਣਾ ਹੈ ਇਸ ਵਾਸਤੇ ਮੈਂ ਅਖੰਡ ਪਾਠ ਰਖਵਾਇਆ ਹੋਇਆ ਰਖਵਾਉਣਾ ਤਾਂ ਨਹੀਂ ਸੀ ਪਰ ਮੂੰਹ ਜੋ ਰੱਖਣਾ ਹੋਇਆ ਮੂੰਹ ਰੱਖ ਜਿਸਨੇ ਆਪਣੇ ਮੂੰਹ ਨੂੰ ਹੀ ਅੱਗੇ ਰੱਖਿਆ ਹੈ ਇਸ ਨੂੰ ਵਿਦਵਾਨ ਕਹਿੰਦੇ ਨੇ ਮੂੰਹ ਰੱਖ ਮੂਰਛਤ ਅਚੇਤ ਮਨੁੱਖ ਜਿਸ ਨੂੰ ਹੋਸ਼ ਨਹੀਂ ਹੈ ਜੈਸੇ ਮਨੁੱਖ ਨੂੰ ਸੰਸਾਰ ਦੇ ਪ੍ਰਤੀ ਤੇ ਹੋਸ਼ ਹੈ ਸੰਸਾਰ ਦੀਆਂ ਗੱਲਾਂ ਤੇ ਅਸੀਂ ਸਾਰੀਆਂ ਹੀ ਜਾਣਦੇ ਹਾਂ ਤੁਸੀਂ ਜਿਤਨੇ ਵੀ ਬੈਠੇ ਹੋ ਨਾ ਸੰਸਾਰਕ ਤੌਰ ਤੇ ਤੁਹਾਡੇ ਕੋਲ ਜਾਣਕਾਰੀ ਬਹੁਤ ਹੋਵੇਗੀ ਸੋਨਾ ਚਾਂਦੀ ਬਾਰੇ ਤੁਸੀਂ ਬਹੁਤ ਜਾਣਦੇ ਹੋਵੋਗੇ ਧਾਤੂਆਂ ਬਾਰੇ ਤੁਹਾਡੇ ਕੋਲ ਗਿਆਨ ਬਹੁਤ ਹੋਵੇਗਾ ਬਿਜ਼ਨਸ ਬਾਰੇ ਗਿਆਨ ਤੁਹਾਡੇ ਕੋਲ ਬਹੁਤ ਹੋਵੇਗਾ ਫਲ ਫਰੂਟ ਵਨਸਪਤੀ ਬਾਰੇ ਤੁਹਾਡੇ ਕੋਲ ਗਿਆਨ ਬਹੁਤ ਹੋਵੇਗਾ ਸੰਸਾਰ ਦਾ ਗਿਆਨ ਤੇ ਮਨੁੱਖ ਦੇ ਕੋਲ ਹੈ ਲੇਕਿਨ ਨਿਰੰਕਾਰ ਦਾ ਗਿਆਨ ਮਨੁੱਖ ਦੇ ਕੋਲ ਨਹੀਂ ਹੈ ਸੰਸਾਰ ਦਾ ਗਿਆਨ ਰੱਖਣਾ ਤੇ ਨਿਰੰਕਾਰ ਦਾ ਗਿਆਨ ਨਾ ਰੱਖਣਾ ਇਸ ਨੂੰ ਕਹਿੰਦੇ ਨੇ ਮਨੁੱਖ ਦੀ ਹੋਸ਼ ਨੂੰ ਅਧਰੰਗ ਹੋਇਆ ਹੋਇਆ ਅਧਰੰਗ ਹੋ ਜਾਂਦਾ ਨਾ ਲਕਵਾ ਜਿਸ ਨੂੰ ਪੈ ਜਾਂਦਾ ਹੈ ਅੱਧਾ ਭਾਗ ਸਰੀਰ ਦਾ ਕੰਮ ਕਰਦਾ ਹੈ ਤੇ ਅੱਧਾ ਨਹੀਂ ਕਰਦਾ ਇੱਕ ਹੱਥ ਕੰਮ ਕਰਦਾ ਹੈ ਦੂਸਰਾ ਨਹੀਂ ਕਰਦਾ ਹੈ ਇੱਕ ਪੈਰ ਕੰਮ ਕਰਦਾ ਹੈ ਦੂਸਰਾ ਨਹੀਂ ਕਰਦਾ ਹੈ ਇੱਕ ਅੱਖ ਦੇ ਵਿੱਚ ਦੇਖਣ ਦੀ ਪੂਰੀ ਸ਼ਕਤੀ ਆਉਂਦੀ ਹੈ ਦੂਸਰੀ ਅੱਖ ਦੇ ਵਿੱਚ ਬਹੁਤ ਘੱਟ ਆਉਂਦੀ ਹੈ ਜ਼ਬਾਨ ਕਿਉਂਕਿ ਇੱਕ ਹੈ ਅੱਧੀ ਜ਼ਬਾਨ ਦੇ ਵਿੱਚ ਬੋਲਣ ਦੀ ਤਾਕਤ ਆਉਂਦੀ ਹੈ ਅੱਧੀ ਜ਼ਬਾਨ ਸੁੰਨ ਹੋ ਜਾਂਦੀ ਹੈ ਇਸ ਵਾਸਤੇ ਉਸਦੇ ਬੋਲ ਵੀ ਫਿਰ ਲੜਖੜਾਉਂਦੇ ਨੇ ਵਿਦਵਾਨ ਕਹਿੰਦੇ ਨੇ ਮਨੁੱਖ ਦੇ ਹੋਸ਼ ਨੂੰ ਅਧਰੰਗ ਹੋਇਆ ਹੋਇਆ ਇਸ ਸੰਸਾਰ ਦੇ ਪ੍ਰਤੀ ਤੇ ਹੋਸ਼ ਰੱਖਦਾ ਹੈ ਨਿਰੰਕਾਰ ਦੇ ਪ੍ਰਤੀ ਬਿਲਕੁਲ ਬੇਹੋਸ਼ ਹੈ ਬਿਲਕੁਲ ਬੇਹੋਸ਼ ਵਿਦਵਾਨਾਂ ਨੇ ਭਾਈ ਸਾਹਿਬ ਭਾਈ ਨੰਦ ਲਾਲ ਜੀ ਸੇਖ ਸਾਧੀ ਸਾਹਿਬ ਨੇ ਮੂਰਖ ਦੇ ਬਹੁਤ ਸਾਰੇ ਲੱਛਣ ਲਿਖੇ ਹਨ ਮੂਰਖ ਕਿਸ ਨੂੰ ਕਹਿਣਾ ਚਾਹੀਦਾ ਹੈ ਗੁਰਬਾਣੀ ਵੀ ਕਹਿੰਦੀ ਹੈ ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਮ ਮਹਾਰਾਜ ਕਹਿੰਦੇ ਨੇ ਕੇਵਲ ਮੂਰਖ ਹੀ ਨਹੀਂ ਉਸ ਬੰਦੇ ਦੇ ਮੱਥੇ ਦੇ ਉੱਤੇ ਠੱਪਾ ਲਾ ਦਿਓ ਜਿਹੜਾ ਪਰਮਾਤਮਾ ਨੂੰ ਨਹੀਂ ਜਾਣਦਾ ਉਹ ਮੂਰਖ ਨਹੀਂ ਮੂਰਖਾਂ ਦਾ ਚੌਧਰੀ ਹੈ ਸਰਦਾਰ ਹੈ ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਮ ਇਸ ਨੂੰ ਚੌਧਰੀ ਦਾ ਖਿਤਾਬ ਦੇ ਦਿਓ ਇਹ ਮੂਰਖਾਂ ਦਾ ਚੌਧਰੀ ਹੈ ਸਭ ਤੋਂ ਵੱਡਾ ਮੂਰਖ ਹੈ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਮੂਰਖਤਾ ਦੇ ਲੱਛਣ ਲਿਖੇ ਹਨ ਸੇਖ ਸ਼ਾਦੀ ਸਾਹਿਬ ਵੀ ਕਹਿੰਦੇ ਨੇ ਦੋ ਚੀਜ਼ ਤੇਰੇ ਅਕਲ ਅਸਥ ਦਮ ਫਰੋ ਬਸੰਗ ਗੁਪਤਮ ਬਾ ਵਖਤ ਖਾਮੋਸ਼ੀ ਬਾ ਵਖਤ ਖਾਮੋਸ਼ੀ ਗੁਪਤਮ ਸੇਖ ਸਾਧੀ ਸਾਹਿਬ ਕਹਿੰਦੇ ਨੇ ਮੂਰਖਤਾ ਦੇ ਦੋ ਲੱਛਣ ਜਿੱਥੇ ਬੋਲਣਾ ਚਾਹੀਦਾ ਉੱਥੇ ਚੁੱਪ ਕਰ ਜਾਂਦਾ ਹੈ ਜਿੱਥੇ ਚੁੱਪ ਰਹਿਣਾ ਚਾਹੀਦਾ ਉੱਥੇ ਬੋਲ ਪੈਂਦਾ ਕਹਿੰਦੇ ਜਿਸ ਬੰਦੇ ਦੇ ਅੰਦਰ ਇਸ ਤਰ੍ਹਾਂ ਦੀ ਫਿਤਰਤ ਹੋਵੇ ਜਿੱਥੇ ਬੋਲਣਾ ਚਾਹੀਦਾ ਉੱਥੇ ਚੁੱਪ ਕਰ ਜਾਂਦਾ ਜਿੱਥੇ ਚੁੱਪ ਰਹਿਣਾ ਚਾਹੀਦਾ ਉੱਥੇ ਬੋਲ ਪੈਂਦਾ ਐਸੇ ਮਨੁੱਖ ਨੂੰ ਸਮਝ ਲਓ ਇਹ ਮੂਰਖ ਹੈ ਇਹ ਮੂਰਖਤਾ ਦੀਆਂ ਦੋ ਨਿਸ਼ਾਨੀਆਂ ਦੱਸੀਆਂ ਨੇ ਜਿੱਥੇ ਬੋਲਣਾ ਚਾਹੀਦਾ ਵੇ ਦੇਖੋ ਮੈਂ ਕਈ ਵਾਰੀ ਅਰਜ ਕਰਦਾ ਹੁੰਦਾ ਜਿਸ ਵਕਤ ਸਾਨੂੰ ਬੋਲਣਾ ਚਾਹੀਦਾ ਗ੍ਰੰਥੀ ਸਿੰਘ ਜਦੋਂ ਅਰਦਾਸ ਕਰਦਾ ਨਾ ਤਾਂ ਫਿਰ ਉਹ ਕਹਿ ਦਿੰਦੇ ਨੇ
ਤਿੰਨਾ ਸਿੰਘਾਂ ਸੰਘਣੀਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਉਸ ਵਕਤ ਕੋਈ ਵੀ ਨਹੀਂ ਬੋਲਦਾ ਹੈ, ਕੋਈ ਵਿਰਲੇ ਹੋਣ ਤਾਂ ਬੋਲਦੇ ਹੋਣ, ਉਸ ਵੇਲੇ ਤਾਂ ਸਾਰੇ ਚੁੱਪ ਕਰ ਜਾਂਦੇ ਨੇ। ਅਤੇ ਜਿਸ ਵੇਲੇ ਸਤ ਸੰਗਤ ਹੋ ਰਿਹਾ, ਕਥਾ ਹੋ ਰਹੀ ਹੈ, ਉਸ ਵਕਤ ਚੁੱਪ ਬੈਠਣਾ ਚਾਹੀਦਾ। ਉਸ ਵੇਲੇ ਲੋਕ ਆਪਣੀਆਂ ਗੱਲਾਂ ਕਰੀ ਜਾਂਦੇ ਹਨ, ਇਹ ਮੂਰਖਤਾ ਦੀ ਨਿਸ਼ਾਨੀ ਹੈ ਨਾ। ਜਿੱਥੇ ਬੋਲਣਾ ਚਾਹੀਦਾ ਉੱਥੇ ਚੁੱਪ ਕਰ ਜਾਂਦੇ ਹਾਂ, ਜਿੱਥੇ ਚੁੱਪ ਰਹਿਣਾ ਚਾਹੀਦਾ ਉੱਥੇ ਬੋਲ ਪੈਂਦੇ ਹਾਂ। ਸੇਖ ਸ਼ਾਦੀ ਸਾਹਿਬ ਕਹਿੰਦੇ ਨੇ ਇਹ ਮੂਰਖਤਾ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ 52 ਕਵੀਆਂ ਦੇ ਵਿੱਚ ਬੈਠੇ ਹੋਏ ਸਨ। ਮਹਾਰਾਜ ਦੇ ਦਰਬਾਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਕਵੀ ਬੈਠੇ ਹੋਏ, ਕੁਝ ਪੰਜਾਬੀ ਦੇ ਕਵੀ, ਕੁਝ ਉਰਦੂ ਫਾਰਸੀ ਦੇ ਕਵੀ, ਬ੍ਰਿਜ ਭਾਸ਼ਾ ਦੇ ਕਵੀ, ਹੋਰ ਬਹੁਤ ਸਾਰੇ ਕਵੀ ਬੈਠੇ ਹੋਏ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਦੋ ਪੰਕਤੀਆਂ ਹੁਣੇ ਬਣਾਓ, ਦੋ ਪੰਕਤੀਆਂ ਦੇ ਵਿੱਚ ਦੱਸੋ ਕਿ ਮੂਰਖ ਬੰਦਾ ਕੌਣ ਹੈ। ਤਾਜ਼ੀਆਂ ਲਿਖ ਕੇ ਹੁਣੇ ਬਣਾਓ, ਪੁਰਾਣੀਆਂ ਪੰਕਤੀਆਂ ਨਹੀਂ ਚਾਹੀਦੀਆਂ, ਹੁਣੇ ਲਿਖ ਕੇ ਬਣਾਓ। ਦੋ ਪੰਕਤੀਆਂ ਦੇ ਵਿੱਚ ਦੱਸੋ ਮੂਰਖ ਬੰਦਾ ਕੌਣ ਹੈ, ਮੂਰਖ ਕਿਸ ਨੂੰ ਕਹਾਂਗੇ। ਸਾਰੇ ਕਵੀਆਂ ਨੇ ਆਪਣੀ ਆਪਣੀ ਮਿਹਨਤ ਕੀਤੀ, ਸਭ ਨੇ ਆਪਣੇ ਆਪਣੇ ਜਵਾਬ ਦਿੱਤੇ, ਪਰ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਜੋ ਜਵਾਬ ਦਿੱਤਾ ਨਾ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਸੰਦ ਕੀਤਾ ਹੈ। ਭਾਈ ਸਾਹਿਬ ਕਹਿੰਦੇ ਨੇ ਹਰ ਚੇ ਗਾਫਲ ਸ਼ੁੱਧ ਅੱਜ ਨਾ ਦਾਂ ਬਵਦ ਗਰ ਗਦਾ ਬਾਸ਼ਦ ਬਗਰ ਸੁਲਤਾਨ ਬਵਦ। ਗਦਾਗਰ ਕਹਿੰਦੇ ਨੇ ਗਰੀਬ ਬੰਦੇ ਨੂੰ, ਸੁਲਤਾਨ ਕਹਿੰਦੇ ਨੇ ਬਾਦਸ਼ਾਹ ਨੂੰ। ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਨੇ ਭਾਵੇਂ ਕੋਈ ਗਰੀਬ ਹੈ ਅਤੇ ਭਾਵੇਂ ਕੋਈ ਬਾਦਸ਼ਾਹ ਹੈ, ਅਗਰ ਪਰਮਾਤਮਾ ਦਾ ਨਾਮ ਸਿਮਰਨ ਨਹੀਂ ਕਰਦਾ ਹੈ ਤਾਂ ਭਾਈ ਸਾਹਿਬ ਕਹਿੰਦੇ ਨੇ ਉਹ ਬੰਦਾ ਸਭ ਤੋਂ ਵੱਡਾ ਮੂਰਖ ਹੈ। ਅਗਰ ਪਰਮਾਤਮਾ ਦਾ ਨਾਮ ਉਸ ਦੇ ਹਿਰਦੇ ਵਿੱਚ ਨਹੀਂ ਹੈ ਤਾਂ ਇਸ ਨੂੰ ਕਹਿੰਦੇ ਨੇ ਮੂਰਖ, ਮੂਰਛਤ, ਬੇਹੋਸ਼। ਇਸ ਬੇਹੋਸ਼ੀ ਨੂੰ ਤੋੜਨ ਵਾਸਤੇ ਸਤ ਸੰਗਤ ਹੈ, ਕਥਾ ਕੀਰਤਨ ਹੈ, ਸਿਮਰਨ ਹੈ। ਇਸ ਸਿਮਰਨ ਦੀ ਚੋਟ ਦੇ ਨਾਲ ਸਾਡੀ ਇਸ ਬੇਹੋਸ਼ੀ ਨੂੰ ਤੋੜਿਆ ਜਾ ਸਕਦਾ ਹੈ। ਆਪਾਂ ਗੁਰਬਾਣੀ ਕਿਸ ਵਾਸਤੇ ਪੜ੍ਹਦੇ ਹਾਂ, ਕਿਧਰੇ ਇਹ ਮਨ ਸਾਡਾ ਜਾਗ ਜਾਵੇ। ਜਿਸ ਤਰ੍ਹਾਂ ਕਿਸੇ ਮੂਰਖ ਬੰਦੇ ਨੂੰ ਉਠਾਉਣਾ ਹੋਵੇ ਨਾ ਤਾਂ ਫਿਰ ਕੀ ਕਰਦੇ ਹਾਂ, ਜਾਂ ਤਾਂ ਉਸ ਨੂੰ ਚੋਟ ਪਹੁੰਚਾਉਂਦੇ ਹਾਂ, ਜਾਂ ਪਾਣੀ ਦੇ ਛਿੱਟੇ ਮਾਰਦੇ ਹਾਂ, ਜਾਂ ਉੱਚੀ ਆਵਾਜ਼ ਦੇ ਕੇ ਉਸ ਨੂੰ ਉਠਾਓਗੇ। ਜਿਸ ਦਿਨ ਸਾਡੇ ਅੰਦਰੋਂ ਪਰਮਾਤਮਾ ਦਾ ਨਾਮ ਨਿਕਲੇਗਾ, ਉਸ ਦਿਨ ਸਮਝ ਲੈਣਾ ਕੋਈ ਨਾ ਕੋਈ ਸ਼ਬਦ ਅੰਦਰ ਚੋਟ ਕਰ ਗਿਆ ਹੈ। ਜਿੱਥੋਂ ਤੱਕ ਚੋਟ ਨਹੀਂ ਪਵੇਗੀ ਅੰਦਰੋਂ ਆਵਾਜ਼ ਨਹੀਂ ਨਿਕਲੇਗੀ। ਜਿਵੇਂ ਤਬਲਾ ਵਜਾਉਂਦੇ ਨਾ, ਅਗਰ ਤਬਲੇ ਦੇ ਉੱਤੇ ਥਾਪ ਨਾ ਦਿੱਤੀ ਜਾਵੇ ਤਾਂ ਤਬਲੇ ਦੇ ਵਿੱਚੋਂ ਵੀ ਆਵਾਜ਼ ਨਹੀਂ ਨਿਕਲਦੀ ਹੈ। ਸਾਡੇ ਮਨ ਨੂੰ ਅਗਰ ਕੋਈ ਦੁੱਖ ਦੀ ਚੋਟ ਨਾ ਪਹੁੰਚੇ, ਸ਼ਬਦ ਦੀ ਚੋਟ ਨਾ ਪਹੁੰਚੇ, ਉੱਥੋਂ ਤੱਕ ਸਾਡੇ ਅੰਦਰੋਂ ਵੀ ਵਾਹਿਗੁਰੂ ਵਾਹਿਗੁਰੂ ਕਦੀ ਨਹੀਂ ਨਿਕਲਦਾ ਹੈ, ਨਹੀਂ ਨਿਕਲਦਾ। ਇਸ ਵਾਸਤੇ ਦੁੱਖ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਰੋਪੀ ਨਹੀਂ ਆਖਿਆ ਹੈ। ਕੇਤਿਆਂ ਦੁੱਖ ਭੂਖ ਸਦ ਮਾਰ ਇਹ ਬੇ ਦਾਤ ਤੇਰੀ ਦਾਤਾਰ। ਇਹ ਤੇ ਤੇਰੀ ਦਾਤ ਹੈ ਜੋ ਦੁੱਖ ਦੀ ਚੋਟ ਕਰਕੇ ਸਾਡੇ ਅੰਦਰੋਂ ਵਾਹਿਗੁਰੂ ਵਾਹਿਗੁਰੂ ਸ਼ਬਦ ਨਿਕਲ ਜਾਂਦਾ ਹੈ। ਇੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮੂਰਖ ਸ਼ਬਦ ਦੀ ਵਰਤੋਂ ਕੀਤੀ ਹੈ ਕਿ ਪਸ਼ ਜੋ ਹੈ ਪਸ਼ੂ ਦੀ ਤਰ੍ਹਾਂ, ਪਸ਼ ਆਪਨ ਹਉ ਹਉ ਕਰੇ, ਪਸ਼ੂ ਦੀ ਨਿਆਈ ਮਨੁੱਖ ਆਪਣੀ ਹਉਮੈ ਨੂੰ ਅੱਗੇ ਕਰ ਲੈਂਦਾ। ਕਰਨ ਵਾਲਾ ਤੇ ਸਭ ਕੁਛ ਪਰਮਾਤਮਾ ਹੀ ਹੈ, ਪਰ ਇਹ ਪਸ਼ੂ ਦੀ ਨਿਆਈ, ਮੂਰਖਤਾ ਦੀ ਨਿਆਈ, ਇਹ ਮੂਰਛਤ ਬੇਹੋਸ਼ ਹੋ ਕੇ ਹਰ ਕੰਮ ਦੇ ਵਿੱਚ ਆਪਣੀ ਮੋਹਰ ਲਾ ਦਿੰਦਾ, ਇਹ ਮੈਂ ਕੀਤਾ, ਮੈਂ ਕਰਨਾ, ਮੈਂ ਕਰ ਸਕਦਾ ਹਾਂ। ਵੈਸੇ ਮਹਾਰਾਜ ਕਹਿੰਦੇ ਨੇ ਕਰਨ ਵਾਲਾ ਸਭ ਕੁਛ ਪਰਮਾਤਮਾ ਹੀ ਹੈ। ਪਸ਼ੂ ਆਪਨ ਹਉ ਹਉ ਕਰੇ ਨਾਨਕ ਬਿਨ ਹਰ ਕਹਾਂ ਕਮਾਤ। ਜੇ ਪਰਮਾਤਮਾ ਨਾ ਹੋਵੇ ਤਾਂ ਮਨੁੱਖ ਤੇਰੀ ਹਸਤੀ ਕੀ ਹੈ ਫਿਰ।
ਜੇ ਮੰਨ ਲਓ ਪਰਮਾਤਮਾ ਨਾ ਹੋਵੇ, ਸਾਡੇ ਜੋ ਸਰੀਰ ਚੱਲਦਾ ਪਿਆ ਨਾ, ਜ਼ੁਬਾਨ ਚੱਲਦੀ ਪਈ ਹੈ, ਮੇਰੇ ਹੱਥ ਚੱਲਦੇ ਪਏ ਨੇ, ਕਦੀ ਬੈਠ ਕੇ ਇਕਾਂਤ ਦੇ ਵਿੱਚ ਵਿਚਾਰ ਕਰਕੇ ਦੇਖਣਾ ਕਿ ਇਹਨਾਂ ਨੂੰ ਕੌਣ ਚਲਾਉਂਦਾ ਪਿਆ, ਕਿਆ ਇਸ ਨੂੰ ਮੈਂ ਚਲਾਉਂਦਾ ਪਿਆ। ਮਹਿਸੂਸ ਕਰੋਗੇ ਕਿ ਕੋਈ ਅੰਦਰ ਬੈਠਾ ਹੋਇਆ ਗੁਪਤ ਰੂਪ ਦੇ ਵਿੱਚ ਜਿਹੜਾ ਸਾਡੀ ਇਸ ਸਰੀਰ ਰੂਪੀ ਹਸਤੀ ਨੂੰ ਚਲਾਉਂਦਾ ਪਿਆ ਵੇ। ਜਿਸ ਦਿਨ ਪਰਮਾਤਮਾ ਅੰਦਰੋਂ ਨਿਕਲ ਜਾਏ ਨਾ, ਸਮਝ ਲਓ ਉਸ ਦਿਨ ਬੰਦਾ ਖਤਮ ਹੋ ਜਾਏਗਾ। ਆਪਾਂ ਸਲੋਕ ਪੜ੍ਹਦੇ ਹਾਂ ਨਾ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਇਹਦੇ ਕਈ ਅਰਥ ਵਿਦਵਾਨਾਂ ਨੇ ਕੀਤੇ ਨੇ। ਇੱਕ ਤੇ ਹੈ ਰਾਮ ਗਇਓ, ਰਾਮ ਲੰਕਾ ਵਿੱਚ ਗਿਆ ਤੇ ਰਾਵਣ ਖਤਮ ਹੋ ਗਿਆ ਹੈ। ਇੱਕ ਹੈ ਰਾਮ ਗਇਓ, ਜਿਸ ਦਿਨ ਸਰੀਰ ਦੇ ਵਿੱਚੋਂ ਰਾਮ ਨਿਕਲ ਗਿਆ ਰਾਵਣ ਗਇਓ, ਫਿਰ ਸਾਡੀ ਹਸਤੀ ਦਿਨ ਖਤਮ ਹੋ ਜਾਏਗੀ, ਕੁਛ ਨਹੀਂ ਬਚੇਗਾ। ਸਤਿਗੁਰ ਜੀ ਕਹਿੰਦੇ ਨੇ ਉਸ ਪਰਮਾਤਮਾ ਤੋਂ ਬਿਨਾਂ ਤੂੰ ਕੁਛ ਵੀ ਨਹੀਂ ਹੈ। ਇਸ ਸਲੋਕ ਦੇ ਅੱਗੇ ਫਿਰ ਸਤਿਗੁਰ ਜੀ ਪੌੜੀ ਉਚਾਰਨ ਕਰਦੇ ਨੇ, ਏਕੇ ਆਪ ਕਰਾਵਨ ਹਾਰਾ, ਇੱਕ ਪਰਿਪੂਰਨ ਪਰਮਾਤਮਾ ਹੀ ਸਭ ਕੁਛ ਦੇ ਕਰਨ ਵਾਲਾ ਹੈ, ਦੂਸਰਾ ਕੋਈ ਨਹੀਂ ਹੈ। ਆਪੇ ਪਾਪ ਪੁੰਨ ਵਿਸਥਾਰਾ, ਸੰਸਾਰ ਦੇ ਵਿੱਚ ਭਾਵੇਂ ਪਾਪ ਹੈ ਪੁੰਨ ਹੈ ਜਾਂ ਜੋ ਕੁਛ ਵੀ ਸੰਸਾਰ ਦਾ ਪਸਾਰਾ ਹੈ, ਉਸਨੂੰ ਪਸਾਰਨ ਵਾਲਾ ਕੇਵਲ ਤੇ ਕੇਵਲ ਇੱਕ ਨਿਰੰਕਾਰ ਹੀ ਹੈ। ਜਪਜੀ ਸਾਹਿਬ ਦੀ ਬਾਣੀ ਤੁਸੀਂ ਰੋਜ਼ ਪੜ੍ਹਦੇ ਹੋ ਨਾ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਜਿਤਨਾ ਵੀ ਸੰਸਾਰ ਬਣਿਆ, ਭਾਵੇਂ ਉਹ ਮੰਦਾ ਹੈ ਚੰਗਾ ਹੈ ਦੁੱਖ ਹੈ ਸੁੱਖ ਹੈ, ਸਭ ਕੁਛ ਦੇ ਕਰਨ ਵਾਲਾ ਕੇਵਲ ਤੇ ਕੇਵਲ ਇੱਕ ਪਰਮਾਤਮਾ ਆਪ ਹੀ ਹੈ, ਦੂਸਰਾ ਕੋਈ ਨਹੀਂ ਹੈ। ਅਗਲੀ ਪੰਕਤੀ ਵੀ ਸਤਿਗੁਰ ਕਹਿੰਦੇ ਨੇ, ਇਹ ਯੁੱਗ ਜਿਤ ਜਿਤ ਆਪੇ ਲਾਇਓ। ਇਸ ਸੰਸਾਰ ਦੇ ਵਿੱਚ ਮਨੁੱਖ ਨੂੰ ਉਸ ਪਰਿਪੂਰਨ ਪਰਮਾਤਮਾ ਨੇ ਆਪ ਹੀ ਸਭ ਧੰਦਿਆਂ ਦੇ ਵਿੱਚ ਲਾਇਆ ਹੋਇਆ ਹੈ। ਅਸੀਂ ਜੋ ਕੁਛ ਵੀ ਕਰ ਰਹੇ ਹਾਂ, ਉਸ ਦੇ ਪਿੱਛੇ ਡੋਰ ਉਸ ਪਰਿਪੂਰਨ ਪਰਮਾਤਮਾ ਦੀ ਹੈ। ਸੋ ਸੋ ਪਾਇਓ ਜੋ ਆਪ ਦਿਵਾਇਓ, ਜੋ ਕੁਛ ਵੀ ਅਸੀਂ ਪ੍ਰਾਪਤ ਕੀਤਾ ਹੈ ਉਹ ਸਭ ਕੁਛ ਨਿਰੰਕਾਰ ਪਰਿਪੂਰਨ ਪਰਮਾਤਮਾ ਦਾ ਦਿੱਤਾ ਹੋਇਆ ਹੀ ਅਸੀਂ ਪ੍ਰਾਪਤ ਕੀਤਾ ਹੈ। ਸਾਡੀ ਆਪਣੀ ਕੋਈ ਮਰਜ਼ੀ ਨਹੀਂ ਹੈ ਕਿ ਅਸੀਂ ਕੁਛ ਪ੍ਰਾਪਤ ਕਰ ਲਵੀਏ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਜੇ ਤੂੰ ਕਿਸੇ ਨਾ ਦੇ ਮੇਰੇ ਸਾਹਿਬਾ ਕਿਆ ਕੋ ਕੱਢੇ ਗਹਿਣਾ। ਜੇ ਪਰਮਾਤਮਾ ਤੂੰ ਕਿਸੇ ਨੂੰ ਕੁਛ ਨਾ ਦੇਵੇਂ ਤਾਂ ਸਾਡੀ ਕੀ ਹਸਤੀ ਹੈ ਕਿ ਪਰਮਾਤਮਾ ਕੋਲੋਂ ਕੁਛ ਲੈ ਲਈਏ। ਅਸੀਂ ਕੁਛ ਨਹੀਂ ਨਾ ਲੈ ਸਕਦੇ। ਜਿਵੇਂ ਬਾਜ਼ਾਰੋਂ ਕੁਛ ਖਰੀਦਣਾ ਹੋਵੇ, ਆਪਾਂ ਪੈਸੇ ਦੇ ਕੇ ਸੋਨਾ ਚਾਂਦੀ ਦੇ ਕੇ ਕੁਛ ਵੀ ਬਾਜ਼ਾਰ ਵਿੱਚੋਂ ਖਰੀਦ ਲੈਂਦੇ ਹਾਂ, ਬੰਦਾ ਹੰਕਾਰ ਕਰਦਾ, ਮੇਰੇ ਕੋਲ ਇਤਨਾ ਧਨ ਹੈ ਮੈਂ ਸਭ ਕੁਛ ਖਰੀਦ ਸਕਣਾ, ਲੇਕਿਨ ਪਰਮਾਤਮਾ ਕੋਲੋਂ ਕੁਛ ਲੈਣਾ ਹੋਵੇ ਨਾ ਤਾਂ ਬੰਦੇ ਕੋਲ ਐਸੀ ਕੋਈ ਚੀਜ਼ ਨਹੀਂ ਹੈ ਜੋ ਪਰਮਾਤਮਾ ਨੂੰ ਦੇ ਕੇ ਉਹਦੇ ਬਦਲੇ ਦੇ ਵਿੱਚ ਕੁਛ ਲੈ ਸਕੇ। ਕਿਤੇ ਉਸ ਪਰਮਾਤਮਾ ਦੀ ਕਿਰਪਾ ਹੀ ਹੈ ਜੋ ਉਸ ਪਰਿਪੂਰਨ ਪਰਮਾਤਮਾ ਨੇ ਇਤਨਾ ਕੁਛ ਸਾਡੀ ਝੋਲੀ ਵਿੱਚ ਪਾਇਆ, ਪਰ ਕਦੀ ਉਸ ਦਿੱਤੇ ਹੋਏ ਦਾ ਅਸੀਂ ਸ਼ੁਕਰਾਨਾ ਨਹੀਂ ਕਰਦੇ ਹਾਂ। ਸਤਿਗੁਰ ਜੀ ਬਖਸ਼ਿਸ਼ ਕਰਦੇ ਨੇ, ਉਹਾਂ ਕਾ ਅੰਤ ਨਾ ਜਾਣੇ ਕੋਏ, ਉਸ ਪਰਿਪੂਰਨ ਪਰਮਾਤਮਾ ਦਾ ਕੋਈ ਅੰਤ ਨਹੀਂ ਜਾਣ ਸਕਦਾ ਹੈ। ਕੋਏ ਨਾ ਜਾਣੇ ਤੇਰਾ ਕੇਤਾ ਕੇਵੜ ਚੀਰਾ, ਉਸ ਪਰਮਾਤਮਾ ਦਾ ਕਿਤਨਾ ਵਿਸਤਾਰ ਹੈ ਕੋਈ ਨਹੀਂ ਸਮਝ ਸਕਦਾ। ਜੋ ਜੋ ਕਰੇ ਸੋ ਫਨ ਹੋਵੇ, ਜੋ ਕੁਛ ਪਰਮਾਤਮਾ ਕਰਦਾ ਉਹੀ ਕੁਛ ਸੰਸਾਰ ਦੇ ਵਿੱਚ ਵਾਪਰਦਾ ਹੈ। ਏਕੇ ਤੇ ਸਗਲਾ ਵਿਸਤਾਰਾ, ਇਹ ਸਾਰਾ ਵਿਸਥਾਰ ਉਸ ਇੱਕ ਨਿਰੰਕਾਰ ਤੋਂ ਹੀ ਸਭ ਸੰਸਾਰ ਵਿੱਚ ਪਸਰਿਆ ਹੋਇਆ ਹੈ। ਨਾਨਕ ਆਪ ਸਵਾਰਨ ਹਾਰ, ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਸਾਰੇ ਸੰਸਾਰ ਨੂੰ ਸਵਾਰਨ ਵਾਲਾ, ਸਾਰੇ ਸੰਸਾਰ ਦੀ ਦੇਖ ਰੇਖ ਕਰਨ ਵਾਲਾ ਉਹ ਇੱਕ ਨਿਰੰਕਾਰ ਪਰਿਪੂਰਨ ਪਰਮਾਤਮਾ ਆਪ ਹੀ ਹੈ, ਦੂਸਰਾ ਕੋਈ ਨਹੀਂ ਹੈ। ਅੱਜ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਵੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਿਸ ਦਿਨ
श्री गुरु ग्रंथ साहब महाराज का पहला प्रकाश किया सी ना श्री हरिमंदर साहब दे विच बाबा बुढ़ा साहब जी ग्रंथी थापे गए सन। तो जिस वक्त महाराज सच्चे पातशाह जी प्रकाश करन तो बाद हुक्म किया बुढ़ा साहेब खोलो ग्रंथ लेहो आवाज सुने सब पंथ। इस ग्रंथ नू खोल के उची आवाज लवो, आवाजा क्या जांदा सी। हुण असीं इस नू हुक्मनामा साहब कह दिंदे आ। बाबा बुढ़ा साहब ने अदब सहित ग्रंथ जो खोला ले आवाज बुढ़ा मुख बोला। बाबा बुढ़ा साहब जी ने श्री गुरु ग्रंथ साहब महाराज का प्रकाश करके जदों हुक्मनामा लिया तो फिर हुक्मनामा आया संतां के कारज आप खलोआ हर कम करावन आया राम। श्री हरिमंदर साहब दे विच हुक्मनामा आउण तों बाद श्री गुरु अर्जन देव जी महाराज दे समेत सारिया संगतां ने गुरु ग्रंथ साहब महाराज नूं मत्था टेकिया कि सारे जिस तरह तुसी फरश ते बैठे हो ना इस तरह सारिया संगतां बैठ गईयां। गुरु अर्जन देव जी महाराज भी बैठ गए क्योंकि केवल पीड़े दे उपर प्रकाश किया होया सी, बस कोई उच्चा थड़ा तो बनाया नहीं सी। संगतां ने सवाल कर दिता, संगतां पुछदियां ने महाराज सच्चे पातशाह जी तुसी गुरु नानक दी पंजवी जोत हो, ये बाणी जिहड़ी प्रकाश कीती गई है ये बाणी भी तुहाडी है, पर तुसी इतना सत्कार करदे हो कि थल्ले फरश दे उत्ते बैठ गए हो, ग्रंथ साहब का प्रकाश तुसी पीड़े दे उपर कीता है, आप तुसी संगतां दे नाल थल्ले बैठ गए हो, इस बाणी का इतना सत्कार तुसी क्यों कीता है। कहिंदे पहली बार श्री हरिमंदर साहब दे विच कथा होई ते करन वाले सन गुरु अर्जन देव जी महाराज। सतगुर सच्चे पातशाह जी कहिंदे ने मेरे शरीर ते याते है दीर्घ साहिब जान अदायब कहे हो, मेरे शरीर नालों इस ग्रंथ साहब नूं उत्तम करके जानना। क्यों? क्योंकि जितने शरीर संसार ते आए हन इन्हां सारे ही शरीरां ने एक ना एक दिन संसार तो चले जाना है, सब मिट जावांगे असीं। महाराज दी बाणी कहिंदी है जो उपजो सो बिनस है परो आज के काल, अज या कल जितने भी असीं बैठे हैं ना असीं सारयां ने इस संसार दे विच्चों चला जाना है, इस संसार विच किसे ने रह नहीं जाना है। एक विद्वान दे बड़े सोहणे बोल ने, वो कहिंदा वी मौत से भला किसकी यारी है, आज उनकी तो कल अपनी बारी है। किसे ने भी संसार विच रह नहीं जाना। गुरु गोबिंद सिंह महाराज ते कहिंदे ने कल तक संसार दे विच वड्डे वड्डे अवतार जिन्हां नूं असीं कहिंदे आ ना ब्रह्मा विष्णु महेश, ये सारे ही अवतार संसार विच मौजूद सन पर हुण नहीं हन, कित्थे चले गए ने। तो गुरु गोबिंद सिंह महाराज सच्चे पातशाह जी कहिंदे ने काल पाए ब्रह्मा बप धरा, काल पाए शिवजू अवतरा, काल पाए कर बिसन प्रकाशा, सकल काल का किया तमाशा। ये सारा काल का तमाशा है। काल कहिंदे ने समय नू, समय ने जिसनू बनाया उसनू पुराना कर देना है। जिहड़ी चीज़ पुरानी हो जाती है वो चीज़ एक ना एक दिन संसार तो मिट जाती है। वड्डे वड्डे अवतार संसार ते आए सब चले गए हैं, पर साड़ी एक मूर्खता है। महाराज सच्चे पातशाह जी कहिंदे ने पहला मरण कबूल जीवन की छड आस, हो सबना की रहन का तो आओ हमारे पास। जे तू साडे कोल आया तो महाराज कहिंदे ने अपनी मौत नू याद रख, मौत नू चेते कर, पर सानू ते कदी मौत याद ही नहीं आउंदी है। असी ते सामान सौ सौ साल दे कट्ठे कीते हुए ने जिवें कोई मरना ही नहीं होंदा है। बंदा मकान बनांदा ना कहिंदा नीयां जरा पक्कियां रखी किधरे मकान टुट ना जावे,
इस तरह असी पक्के पैर संसार दे विच जमाए हुए ने, जिस तरह कदी संसार तो जाना ही नहीं होंदा। एक विद्वान दे बड़े सोहने बोल ने, कहंदे आगाह अपनी मौत से कोई बशर नहीं, सामान 100 बरस का पल की खबर नहीं। एक पल की भी खबर साडे कोल नहीं है, पता नहीं अगला आउण वाला समा किस तरह का होगा। पर असी तो 100-100 साल के सामान कट्ठे किए हुए हैं, जिमें कभी मरना ही नहीं होंदा। असी सुतरे शाह जी श्री गुरु गोबिंद सिंह महाराज के दरबार में सेवा करते सन। एक दिन अपने वास्ते वह प्रशादा तैयार कर रहे सन, उन्होंने निराला ही ढंग होंदा सी लोगों नूं समझाउण दा। एक प्रशादा बनाया फिर उसनों खाण लग पए, फिर दूसरा प्रशादा वेल के फिर तवे ते पा दिता, उन्हों बना के ते फिर उसनों खाण लग पए, फिर तीसरा प्रशादा वेल के फिर वह तवे ते पा दिता। कोल खड़े सन कुछ सिख, उन्हें आख्या भी जाओ इस सुथरिया, बुढ़ा हो गया पर तैनू तो रोटी खाण की भी जाच नहीं आई, इस तरह रोटी खाते ने। जे तैनू पता है कि मैं 4 रोटियां खानिया ने, तसली नाल बना के रख लै, फिर आराम नाल बैठ के खा। एक केड़ा तरीका, एक बनाना फिर खाण लग पैना, फिर दूसरा बनाना फिर वह खाण लग पैना, एक केड़ा तरीका तेरा खाण दा। सुथरे शाह जी ने बड़ा सोहना जवाब दिता, कहिंदे ने तुहानूं भरोसा हो सकदा है कि 4 रोटियां खानियां ने तो पहले बना के रख लवो तो फिर खाओ। कहिंदे ने मैं तो जिहड़ा एक प्रशादा बनाना ना, मैनू इस दा भी यकीन नहीं कि मैं खा सकांगा कि नहीं खा सकांगा। कहिंदे एक प्रशादा भी नहीं, जिहड़ी बुरकी मैं तोड़ के अपने हाथ विच पकड़ी है, मैनू इस दा भी विश्वास नहीं, पता नहीं मेरे मुंह दे विच जानी है कि नहीं जानी है। कहिंदे ये हाथ वाली बुरकी भी नहीं, जिहड़ी बुरकी मैं अपने मुंह विच पा ली है ना, मैनू तो इस दा भी विश्वास नहीं, पता नहीं वह मेरे अंदर जानी है कि नहीं जानी है। सुतरे शाह जी कहिंदे ने हाथ दी रह जाए हाथ विच, मुंह विच रहे ग्राह, लख लानत सुथरिया जे दम दा करे विसाह। लख लानत है उस बंदे दे उत्ते जेड़ा अपने दमां ते विश्वास करदा है कि मैं इतने दम होर जी जाना है। लख लानत है उस बंदे दे उत्ते जिसनूं अपने जीवन ते भरोसा होवे, कहिंदा मैनूं ते अगले पल दी भी खबर नहीं है, पता नहीं किहड़ा अगला पल आउण वाला है। गुरु नानक सच्चे पातशाह कहिंदे ने हम आदमी हाँ इक दमी, मोहलत मोहत ना जाना। जे दम आ गया तो असी आदमी हाँ, जे दम ना आया तो फिर मिट्टी की ढेरी है, बस होर कुछ भी नहीं है। गुरु अर्जन देव जी महाराज कहिंदे ने मेरे शरीर नालों श्री गुरु ग्रंथ साहिब महाराज उत्तम हैं, क्योंकि जे साडे शरीर नूं तुसीं पूजदे रहे, जे किधरे शरीर नूं गुरु मान लिया तो फिर 5वां लभोगे, फिर 6वां लभोगे, 7वां 8वां 9वां 10वां, अज तक तो पता नहीं कितने गुरु साढ़े हो जाने सन। इस वास्ते सतगुरु सच्चे पातशाह ने शरीर नूं गुरु नहीं मनिया है, बाणी गुरु, गुरु है बाणी, विच बाणी अमृत सारे, गुरबाणी कहे सेवक जन माने, प्रतख गुरु निस्तारे। शरीर दा करम शरीर दी आयु नूं भोगदिया होया श्री गुरु रामदास महाराज सच्चे पातशाह गुरु अर्जन देव जी नूं गुरता गद्दी दी बख्शिश करके अज दे दिन गोइंदवाल साहब दे विच ज्योति ज्योत समाए, सूरज किरण मिले, जल का जल हुआ राम, ज्योति ज्योत रली संपूर्ण थी आराम। सतगुरु सच्चे पातशाह जी मरहमत करन, साडी मैं अंदरों मिट जावे, तू दा अंदर प्रकाश होवे। ज्योति ज्योत पुरब मनांदिया होया मौत दी सानू याद आ जाए, जिसनों अपना अंत चेते आ जांदा उसके हिरदे दे विच्चों ओ बेअंत परिपूर्ण परमात्मा कदी भी नहीं विसर सकता। सतगुरु ऐसी दात साडी चोली विच पावे, फुल्लां चुक्कां दीआं छावां सारिआं दा धन्नवाद। सेठी साहब जी बैठे ने, प्रधान साहब होरां दा जिन्हां ने समा बख्श के इस निमाणे नूं मन बख्शिया है।
फिर कदी समा प्राप्त होया तो चरण प्रसाद वाहे गुरु जी का खालसा।